ਸਤਿ ਸ਼੍ਰੀ ਅਕਾਲ। PNCN ਦੇਖ ਰਹੇ ਹੋ ਤੁਸੀਂ। ਕੈਨੇਡਾ ਸਰਕਾਰ ਨੇ ਟਰੈਵਲ ਨੂੰ ਲੈ ਕੇ ਜੋ ਨਵੀਆਂ ਹਦਾਇਤਾਂ ਦਾ ਐਲਾਨ ਕੀਤਾ ਉਸ ਦੇ ਬਾਰੇ ਇੱਕ ਕਰਕੇ ਤੁਹਾਨੂੰ ਜਾਣਕਾਰੀ ਦੱਸਾਂਗੇ। ਕੈਨੇਡਾ ਦੇ ਸਿਹਤ ਮੰਤਰੀ, ਟਰਾਂਸਪੋਰਟ ਮੰਤਰੀ ਤੇ ਨਾਲ ਹੋਰ ਕਈ ਮੰਤਰੀਆਂ ਨੇ ਮਿਲ ਕੇ ਇਹ ਜੋ ਵੱਖਰੇ ਐਲਾਨ ਕੀਤੇ ਨੇ ਕੋਵਿਡ-19 ਦੀਆਂ ਹਦਾਇਤਾਂ ਦੇ ਵਾਸਤੇ ਢਿੱਲ ਦਿੱਤੀ ਗਈ ਹੈ, ਜਿਸ ਦੇ ਵਿੱਚ ਅਹਿਮ ਤੌਰ ਦੇ ਉੱਤੇ ਜਿਹੜੇ ਕਿ ਇੰਟਰਨੈਸ਼ਨਲ ਟਰੈਵਲ ਕਰਕੇ ਕੈਨੇਡਾ ਵਿੱਚ ਆਉਂਦੇ ਨੇ ਉਹਨਾਂ ਦੇ ਵਾਸਤੇ ਜਾਣਕਾਰੀ ਹੈ, ਜਿਸ ਦੇ ਬਾਰੇ ਇੱਕ ਕਰਕੇ ਪਹਿਲਾਂ ਤੁਹਾਨੂੰ ਇਹ ਜਾਣਕਾਰੀ ਦੱਸਾਂਗੇ ਤੇ ਫਿਰ ਉਸ ਤੋਂ ਬਾਅਦ ਇੰਗਲਿਸ਼ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਜੋ ਮੰਤਰੀਆਂ ਦੇ ਵੱਲੋਂ ਇਹ ਐਲਾਨ ਕੀਤੇ ਗਏ ਨੇ। ਮੁੱਖ ਤੌਰ ਦੇ ਉੱਤੇ ਜਿਹੜੇ ਇੰਟਰਨੈਸ਼ਨਲ ਟਰੈਵਲ ਕਰਕੇ ਕੈਨੇਡਾ ਵਿੱਚ ਆਉਂਦੇ ਨੇ ਉਹਨਾਂ ਦੇ ਵਾਸਤੇ ਕੋਵਿਡ-19 ਦਾ PCR ਟੈਸਟ ਕਰਵਾਉਣ, ਉਸ ਦੀ ਨੈਗੇਟਿਵ ਰਿਪੋਰਟ ਹੈ ਜੋ ਉਸ ਦੀ ਸ਼ਰਤ ਹੈ ਉਸ ਨੂੰ ਪੂਰਾ ਕਰਨਾ ਪੈਂਦਾ ਸੀ ਸਾਰਿਆਂ ਨੂੰ, ਪਰ ਉਸ ਦੇ ਵਿੱਚ ਹੁਣ ਚੋਣ ਦੇ ਦਿੱਤੀ ਗਈ ਹੈ। ਜਿਹੜੇ ਫੁੱਲੀ ਵੈਕਸੀਨੇਟਡ ਨੇ ਉਹ PCR ਟੈਸਟ ਦੀ ਥਾਂ ਦੇ ਉੱਤੇ ਕੋਵਿਡ-19 ਦਾ ਰੈਪਿਡ ਐਂਟੀਜਨ ਟੈਸਟ ਵੀ ਕਰਵਾ ਸਕਦੇ ਨੇ। ਇਸ ਦੇ ਵਾਸਤੇ ਸ਼ਰਤ ਇਹ ਹੈ ਕਿ ਜਿਹੜਾ ਉਹ ਰੈਪਿਡ ਟੈਸਟ ਹੈ ਉਹ ਘਰ ਦੇ ਵਿੱਚ ਨਹੀਂ ਕੀਤਾ ਜਾ ਸਕਦਾ ਕਿ ਕਿੱਟ ਲਿਆਓ ਤੇ ਘਰ ਦੇ ਵਿੱਚ ਕਰ ਲਓ ਤੇ ਉਹ ਰਿਪੋਰਟ ਹੈ ਉਸ ਨੂੰ ਮੰਨ ਲਿਆ ਜਾਵੇਗਾ। ਅਜਿਹਾ ਨਹੀਂ ਹੈ। ਇਸ ਦੇ ਵਿੱਚ ਵੱਖਰੇ ਤੌਰ ਦੇ ਉੱਤੇ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ ਰੈਪਿਡ ਟੈਸਟ ਵੀ ਕਰਵਾਇਆ ਜਾਣਾ, ਜੇਕਰ ਜਿਹੜੇ ਯਾਤਰੀ ਨੇ ਰੈਪਿਡ ਟੈਸਟ ਦੀ ਚੋਣ ਕਰਦੇ ਨੇ ਤਾਂ ਉਹ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਹੋਵੇ ਜਾਂ ਫਿਰ ਜਿਹੜਾ ਮਾਨਤਾ ਪ੍ਰਾਪਤ ਅਧਿਕਾਰੀ ਹੈ ਉਸ ਦੀ ਨਿਗਰਾਨੀ ਹੇਠ ਹੋਇਆ ਹੋਵੇ, ਉਸੇ ਟੈਸਟ ਨੂੰ ਮਾਨਤਾ ਦਿੱਤੀ ਜਾਵੇਗੀ ਤੇ ਇਹ 24 ਘੰਟੇ ਦੇ ਸਮੇਂ ਵਿੱਚ ਹੋਇਆ ਹੋਵੇ। ਜਿਵੇਂ ਕਿ PCR ਟੈਸਟ ਹੈ ਜੋ ਉਸ ਦੇ ਵਾਸਤੇ ਸ਼ਰਤ ਹੁੰਦੀ ਹੈ ਕਿ ਉਹ 72 ਘੰਟੇ ਦੇ ਵਿੱਚ ਹੋਇਆ ਹੋਣਾ ਚਾਹੀਦਾ, ਕਿਉਂਕਿ ਵੈਸੇ ਵੀ PCR ਟੈਸਟ ਦੀ ਜਿਹੜੀ ਰਿਪੋਰਟ ਹੈ 48 ਘੰਟੇ ਦੇ ਸਮੇਂ ਵਿੱਚ ਆਉਂਦੀ ਹੈ, ਪਰ ਜਿਵੇਂ ਕਿ ਰੈਪਿਡ ਐਂਟੀਜਨ ਟੈਸਟ ਹੈ ਜੋ ਉਸ ਦੀ ਰਿਪੋਰਟ ਹੈ ਉਹ ਕੁਝ ਸਮੇਂ ਦੇ ਵਿੱਚ ਹੀ ਆ ਜਾਂਦੀ ਹੈ, ਜਿਸ ਕਰਕੇ ਇਸ ਦੇ ਵਾਸਤੇ ਜੋ ਸਮਾਂ ਦੱਸਿਆ ਗਿਆ ਹੈ ਕਿ ਜਦੋਂ ਵੀ ਫਲਾਈਟ ਲੈਣੀ ਹੈ ਉਸ ਤੋਂ 24 ਘੰਟੇ ਦੇ ਸਮੇਂ ਦਰਮਿਆਨ ਇਹ ਟੈਸਟ ਹੋਇਆ ਹੋਣਾ ਚਾਹੀਦਾ, ਜਿਸ ਦੀ ਨੈਗੇਟਿਵ ਰਿਪੋਰਟ ਕੈਨੇਡਾ ਪਹੁੰਚਣ ਦੇ ਉੱਤੇ ਦੇਖੀ ਜਾਵੇਗੀ, ਜੋ ਇਹ ਚੋਣ ਦਿੱਤੀ ਗਈ ਹੈ। ਯਾਨੀ ਕਿ ਹੁਣ PCR ਟੈਸਟ ਕਰਵਾਉਣ ਦੀ ਹਦਾਇਤ ਹੈ ਜੋ ਉਹ ਲਾਜ਼ਮੀ ਨਹੀਂ ਹੋਵੇਗੀ ਉਹਨਾਂ ਵਾਸਤੇ ਜਿਹੜੇ ਕਿ ਫੁੱਲੀ ਵੈਕਸੀਨੇਟਡ ਨੇ, ਪਰ ਜਿਹੜੇ ਫੁੱਲੀ ਵੈਕਸੀਨੇਟਡ ਨਹੀਂ ਨੇ, ਜਿਨ੍ਹਾਂ ਨੇ ਟੀਕੇ ਨਹੀਂ ਲਗਵਾਏ ਹੋਏ, ਉਹਨਾਂ ਦੇ ਵਾਸਤੇ ਹਦਾਇਤ ਉਸੇ ਤਰ੍ਹਾਂ ਲਾਗੂ ਹੈ ਕਿ ਕੋਵਿਡ-19 ਦਾ PCR ਟੈਸਟ ਉਸ ਦੀ ਨੈਗੇਟਿਵ ਰਿਪੋਰਟ ਦਿਖਾਉਣੀ ਪਵੇਗੀ ਤੇ ਨਾਲ ਹੀ ਕੈਨੇਡਾ ਵਿੱਚ ਪਹੁੰਚਣ ਦੇ ਉੱਤੇ ਵੀ ਟੈਸਟ ਕਰਵਾਉਣ ਤੋਂ ਬਾਅਦ ਉਹਨਾਂ ਨੂੰ 14 ਦਿਨ ਦੇ ਵਾਸਤੇ ਕੁਆਰੰਟਾਈਨ ਵੀ ਕਰਨਾ ਪਵੇਗਾ। ਤੇ ਓਮਿਕਰੋਨ ਵੇਰੀਐਂਟ ਦੇ ਆਉਣ ਤੋਂ ਬਾਅਦ ਕੈਨੇਡਾ ਦੇ ਵੱਖਰੇ 에ਅਰਪੋਰਟਸ ਦੇ ਉੱਤੇ ਇਹ ਵੀ ਲਾਗੂ ਕਰ ਦਿੱਤਾ ਗਿਆ ਸੀ ਕਿ ਜੋ ਯਾਤਰੀ ਆਉਂਦੇ ਸੀ ਕੈਨੇਡਾ ਵਿੱਚ ਪਹੁੰਚਣ ਦੇ ਉੱਤੇ ਵੀ ਉਹਨਾਂ ਦਾ ਟੈਸਟ ਹੁੰਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਅਧਿਕਾਰੀ ਚੁਣ ਸਕਦੇ ਨੇ ਕਿ ਜਿਹੜੇ ਯਾਤਰੀ ਟਰੈਵਲ ਕਰਕੇ ਆਉਂਦੇ ਨੇ ਉਹਨਾਂ ਵਿੱਚੋਂ ਕੁਝ ਚੋਣਵਿਆਂ ਨੂੰ ਕਿਹਾ ਜਾ ਸਕਦਾ ਹੈ ਕਿ ਉਹ ਕੋਵਿਡ-19 ਦਾ ਆਪਣਾ ਟੈਸਟ ਕਰਵਾਉਣ, ਪਰ ਉਸ ਟੈਸਟ ਨੂੰ ਕਰਵਾਉਣ ਤੋਂ ਬਾਅਦ ਵੀ ਉਹਨਾਂ ਨੂੰ ਘਰ ਦੇ ਵਿੱਚ ਜਾ ਕੇ, ਜਿਵੇਂ ਕਿ ਕਿਹਾ ਜਾਂਦਾ ਸੀ ਕਿ ਜਦੋਂ ਤੱਕ ਰਿਪੋਰਟ ਨਹੀਂ ਆਉਂਦੀ ਕੁਆਰੰਟਾਈਨ ਕਰਨਾ ਪਵੇਗਾ, ਪਰ ਹੁਣ ਅਜਿਹਾ ਨਹੀਂ ਹੈ। ਉਹਨਾਂ ਨੂੰ ਕੁਆਰੰਟਾਈਨ ਕਰਨ ਦੀ ਲੋੜ ਨਹੀਂ ਪਵੇਗੀ ਜੋ ਫੁੱਲੀ ਵੈਕਸੀਨੇਟਡ ਨੇ ਉਹਨਾਂ ਦੇ ਵਾਸਤੇ ਹੈ। ਇਸ ਦੇ ਨਾਲ ਹੀ ਜਿਹੜੇ ਬੱਚੇ ਜਿਨ੍ਹਾਂ ਦੀ 12 ਸਾਲ ਤੋਂ ਘੱਟ ਉਮਰ ਹੈ ਤੇ ਫੁੱਲੀ ਵੈਕਸੀਨੇਟਡ ਨਹੀਂ ਨੇ, ਪਰ ਉਹ ਆਪਣੇ ਫੁੱਲੀ ਵੈਕਸੀਨੇਟਡ ਪਰਿਵਾਰ ਦੇ ਨਾਲ ਟਰੈਵਲ ਕਰ ਰਹੇ ਨੇ ਕਿ ਉਹਨਾਂ ਦੇ ਨਾਲ ਕੋਈ ਵੱਡਾ ਮੌਜੂਦ ਹੈ ਜੋ ਕਿ ਫੁੱਲੀ ਵੈਕਸੀਨੇਟਡ ਹੈ, ਤਾਂ ਇਸ ਦੇ ਵਿੱਚ ਵੀ ਹੈ ਕਿ ਜਿਹੜੇ ਉਹ ਬੱਚੇ ਨੇ ਉਹਨਾਂ ਨੂੰ ਵੀ ਘਰ ਦੇ ਵਿੱਚ ਜਾ ਕੇ ਕੁਆਰੰਟਾਈਨ ਕਰਨ ਦੀ ਲੋੜ ਨਹੀਂ ਪਵੇਗੀ। ਉਹਨਾਂ ਦੇ ਵਾਸਤੇ ਵੀ ਹਦਾਇਤਾਂ ਨੂੰ ਹਟਾ ਦਿੱਤਾ ਗਿਆ ਹੈ। ਜਿਵੇਂ ਕਿ ਹੁਣ ਤੱਕ ਕੈਨੇਡਾ ਦੇ ਵਿੱਚ ਇੰਟਰਨੈਸ਼ਨਲ ਟਰੈਵਲ ਦੇ ਵਾਸਤੇ ਲੈਵਲ 3 ਦੀ ਜੋ ਚੇਤਾਵਨੀ ਉਹ ਜਾਰੀ ਕੀਤੀ ਗਈ ਸੀ, ਜਿਸ ਨੂੰ ਕਿ ਹੁਣ ਲੈਵਲ 2 ਤੇ ਲਿਆਂਦਾ ਗਿਆ ਹੈ। ਯਾਨੀ ਕਿ ਇੰਟਰਨੈਸ਼ਨਲ ਟਰੈਵਲ ਦੇ ਵਾਸਤੇ ਜੋ ਕੈਨੇਡਾ ਸਰਕਾਰ ਦੇ ਵੱਲੋਂ ਮਸ਼ਵਰਾ ਦਿੱਤਾ ਗਿਆ ਸੀ ਕਿ ਗੈਰ ਜ਼ਰੂਰੀ ਟਰੈਵਲ ਇਸ ਸਮੇਂ ਨਾ ਕੀਤਾ ਜਾਵੇ, ਉਸ ਮਸ਼ਵਰੇ ਨੂੰ ਵੀ ਹੁਣ ਵਾਪਸ ਲੈ ਲਿਆ ਗਿਆ ਹੈ ਕਿ ਹੁਣ ਕੈਨੇਡਾ ਵਾਸੀ ਗੈਰ ਜ਼ਰੂਰੀ ਟਰੈਵਲ ਵੀ ਕਰ ਸਕਦੇ ਨੇ। ਪਰ ਇਸ ਦੇ ਨਾਲ ਹੀ ਸਿਹਤ ਮੰਤਰੀ ਨੇ ਜਦੋਂ ਇਸ ਐਲਾਨ ਦੇ ਬਾਰੇ ਦੱਸਿਆ ਤਾਂ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਆਪਣੇ ਵੱਲੋਂ ਕਹਿਣਾ ਚਾਹੁੰਦੇ ਨੇ ਕਿ ਫਿਰ ਵੀ ਆਪਣਾ ਬਚਾਅ ਰੱਖਿਆ ਜਾਵੇ ਤੇ ਇਸ ਦੌਰਾਨ ਕੈਨੇਡਾ ਵਾਸੀ ਇਹਨਾਂ ਹਦਾਇਤਾਂ ਦੀ ਆਪਣੀ ਸੁਰੱਖਿਆ ਨੂੰ ਲੈ ਕੇ ਜੋ ਪਾਲਣਾ ਕਰ ਸਕਦੇ ਨੇ। ਜੋ ਇਹ ਐਲਾਨ ਕੀਤੇ ਗਏ ਨੇ ਉਹ 28 ਫਰਵਰੀ ਤੋਂ ਬਾਅਦ ਲਾਗੂ ਹੋ ਰਹੇ ਨੇ, ਜਿਸ ਦੇ ਬਾਰੇ ਦੱਸਿਆ ਗਿਆ ਉਸ ਤੋਂ ਪਹਿਲਾਂ ਨਹੀਂ ਲਾਗੂ ਹੋ ਰਹੇ। ਇਸ ਦੇ ਨਾਲ ਹੀ ਟਰਾਂਸਪੋਰਟ ਮੰਤਰੀ ਉਮਰ ਗਾਬਰਾ ਨੇ ਵੀ ਐਲਾਨ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਛੇਤੀ ਹੀ ਜੋ ਹੋਰ ਕੈਨੇਡਾ ਦੇ 에ਅਰਪੋਰਟ ਨੇ ਉੱਥੇ ਇੰਟਰਨੈਸ਼ਨਲ ਫਲਾਈਟਸ ਵੀ ਲੈਂਡ ਹੋ ਸਕਣਗੀਆਂ, ਜੋ ਕਿ ਪਹਿਲਾਂ ਤਾਂ ਇੱਕਦਮ ਹਦਾਇਤਾਂ ਸਖਤ ਕਰ ਦਿੱਤੀਆਂ ਗਈਆਂ ਸੀ। ਸਿਰਫ ਕੁਝ 에ਅਰਪੋਰਟ ਹੀ ਕੈਨੇਡਾ ਦੇ ਸਨ ਜਿੱਥੇ ਕਿ ਇੰਟਰਨੈਸ਼ਨਲ ਫਲਾਈਟਾਂ ਲੈਂਡ ਹੋ ਸਕਦੀਆਂ ਸੀ। ਉਸ ਤੋਂ ਬਾਅਦ ਹੋਰ ਕਈ 에ਅਰਪੋਰਟਸ ਨੂੰ ਛੋਟ ਦੇ ਦਿੱਤੀ ਗਈ। ਹੁਣ ਤੱਕ 18 ਅਜਿਹੇ 에ਅਰਪੋਰਟ ਨੇ ਜਿੱਥੇ ਕਿ ਇੰਟਰਨੈਸ਼ਨਲ ਫਲਾਈਟਸ ਆ ਸਕਦੀਆਂ ਨੇ, ਪਰ ਇਸ ਤੋਂ ਬਾਅਦ ਹੋਰ 에ਅਰਪੋਰਟਸ ਨੂੰ ਵੀ ਇਜਾਜ਼ਤ ਦਿੱਤੀ ਜਾਵੇਗੀ, ਜੋ ਕਿ ਫਰਵਰੀ 28 ਤੋਂ ਬਾਅਦ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਟਰਾਂਸਪੋਰਟ ਮੰਤਰੀ ਉਮਰ ਗਾਬਰਾ ਨੇ ਜ਼ਿਕਰ ਕੀਤਾ ਕਿ ਵਿੰਡਸਰ, ਲੰਡਨ, ਫੋਰਟ ਮੈਕਮਰੇ, ਇਹ ਜਿਹੜੇ ਵੱਖਰੇ 에ਅਰਪੋਰਟ ਨੇ ਇਹਨਾਂ ਦੇ ਉੱਤੇ ਤੇ ਹੋਰ 에ਅਰਪੋਰਟਸ ਦੇ ਉੱਤੇ ਵੀ ਇੰਟਰਨੈਸ਼ਨਲ ਫਲਾਈਟਸ ਦੇ ਵਾਸਤੇ ਇਜਾਜ਼ਤ ਦਿੱਤੀ ਜਾਵੇਗੀ। ਤੇ ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਸਿਹਤ ਮੰਤਰੀ ਨੇ ਇਸ ਮੌਕੇ ਕਿਹੜੀਆਂ ਗੱਲਾਂ ਕਹੀਆਂ ਨੇ, ਪਰ ਉਸ ਤੋਂ ਪਹਿਲਾਂ ਦੁਬਾਰਾ ਤੋਂ ਤੁਹਾਨੂੰ ਇੱਕ ਵਾਰ ਦੱਸ ਦਈਏ ਕਿ ਕੋਵਿਡ-19 ਦੇ PCR ਟੈਸਟ ਦੀ ਜੋ ਸ਼ਰਤ ਹੈ ਬੇਸ਼ੱਕ ਉਸ ਨੂੰ ਹਟਾਇਆ ਗਿਆ ਹੈ, ਪਰ ਉਸ ਦੀ ਥਾਂ ਦੇ ਉੱਤੇ ਚੋਣ ਦਿੱਤੀ ਗਈ ਹੈ। ਇਸ ਤਰ੍ਹਾਂ ਇਹ ਨਹੀਂ ਹੈ ਕਿ ਕੋਈ ਵੀ ਟੈਸਟ ਕਰਵਾਏ ਬਿਨਾਂ ਤੁਸੀਂ ਕੈਨੇਡਾ ਵਿੱਚ ਹੁਣ ਆ ਸਕਦੇ ਹੋ ਜੇਕਰ ਫੁੱਲੀ ਵੈਕਸੀਨੇਟਡ ਹੋ।
ਸਿਰਫ ਚੋਣ ਦਿੱਤੀ ਗਈ ਹੈ ਕਿ ਜੇਕਰ ਕੋਵਿਡ-19 ਦਾ PCR ਟੈਸਟ ਹੈ ਜੋ ਉਹ ਨਹੀਂ ਕਰਵਾਉਣਾ ਤਾਂ ਤੁਸੀਂ ਰੈਪਿਡ ਐਂਟੀਜਨ ਟੈਸਟ ਕਰਵਾ ਸਕਦੇ ਹੋ। Today, I'm announcing that we are easing our border measures. These changes are possible, not only because we have passed the peak of Omicron, but because Canadians across the country have listened to the science and to experts, followed the public health measures, and taken steps to protect themselves, their families, and their communities. As of February 28, therefore, the following border measures will be in place. First, we will be returning to the random testing surveillance program for all vaccinated travelers that was in place before Omicron came in. This means that fully vaccinated travelers arriving to Canada from any country in the world will only need to take a PCR COVID-19 test if they are randomly selected. Further, and perhaps most importantly, fully vaccinated travelers who are selected under the mandatory randomized testing regime will no longer be required to quarantine while awaiting test results. Second, as a parent myself, I know that kids have been impacted severely in many ways in the last 2 years. And that's why I'm glad to announce that we are lifting restrictions for children less than 12 years old of age who are not yet fully vaccinated and traveling with fully vaccinated adults. This means they will no longer need to wait and self-isolate before attending school, daycare, or day camps. They will also no longer be subject to testing and other specific requirements. Unvaccinated travelers, however, will continue to be required to be tested on arrival on day 8 and quarantine for 14 days. Third, travelers will now have the option of using either a negative COVID-19 rapid antigen test or a molecular PCR test to meet pre-entry requirements. To be valid, the COVID-19 antigen test must be authorized by the country in which it was purchased and must be administered by a laboratory, healthcare entity, or telehealth service. Travelers who choose to present a valid negative rapid antigen test will have to take the test no more than 24 hours before their scheduled flight or arrival at the land border. For those choosing to take a molecular PCR test, the rules don't change. It has to be taken no less than 72 hours prior. To prove a previous COVID-19 infection, the Government of Canada will continue to only accept molecular test results taken at least 10 calendar days and no more than 180 calendar days before entering Canada. Finally, the Government of Canada will adjust the travel health notice from a level 3 to a level 2. That means that the government will no longer recommend that Canadians avoid all travel for non-essential purposes. I want to underscore that Canadians should still exercise caution when traveling abroad. There is still the real risk of becoming sick or stranded while abroad and having to extend their trip or find themselves in need of medical assistance should they test positive for COVID-19 while traveling abroad. Travelers should also understand that there is a continued risk that border and travel measures in other countries, as well as in Canada, may change while they are abroad. The border measures I have just outlined are transitory measures, not permanent ones. We will be reassessing them in the following weeks and months. It's important to note that if the epidemiological situation continues to improve, if hospitalizations continue to diminish, and if Canadians continue to get their booster shots, further easing of travel restrictions could be considered in the coming weeks. This means that, again, if the situation warrants, the testing exemption for short trips under 72 hours, for instance, could be reinstated, and eventually further testing requirements could be dropped.